ਰਾਸ਼ਟਰਪਤੀ ਜੋ ਬਾਈਡਨ ਨੇ ਬਿਆਨ ਤੋਂ ਬਾਅਦ ਉੱਤਰ ਕੋਰੀਆ ਅਮਰੀਕਾ ਤੇ ਹਮਲਾਵਰ ਹੋ ਗਿਆ। ਉਸਨੇ ਸਿੱਧਾ ਅਮਰੀਕਾ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਉਹ ਨਤੀਜੇ ਭੁਗਤਣ ਲਈ ਤਿਆਰ ਹੋ ਜਾਵੇ। ਇਹ ਵੀ ਆਖਿਆ ਗਿਆ ਕਿ ਜੋ ਬਾਈਡਨ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਸੰਸਦ ਵਿੱਚ ਬਿਆਨ ਦਿੱਤਾ ਸੀ ਕਿ ਕੋਰੀਆ ਅਤੇ ਈਰਾਨ ਦੇ ਪਰਮਾਣੂ ਪ੍ਰੋਗਰਾਮ ਆਲਮੀ ਪੱਧਰ ਤੇ ਗੰਭੀਰ ਖਤਰਾ ਹੈ। ਉੱਤਰੀ ਕੋਰੀਆ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਕੁਆਨ ਯੋਂਗ ਗੁਨ ਨੇ ਕਿਹਾ ਕਿ ਰਾਸ਼ਟਰਪਤੀ ਬਾਈਡਨ ਦੇ ਬਿਆਨ ਤੋਂ ਸਿੱਧ ਹੋ ਗਿਆ ਕਿ ਅਮਰੀਕਾ ਉੱਤਰ ਕੋਰੀਆ ਤੋਂ 5 ਦਹਾਕਿਆਂ ਤੋਂ ਚੱਲੀ ਆ ਰਹੀ ਦੁਸ਼ਮਣੀ ਜਾਰੀ ਰੱਖਣਾ ਚਾਹੁੰਦਾ ਹੈ। ਇਸ ਨਾਲ ਅਮਰੀਕਾ ਦੇ ਨਵੇਂ ਪ੍ਰਸ਼ਾਸਨ ਦੀ ਨੀਤੀ ਸਪਸ਼ਟ ਹੋ ਗਈ ਹੈ। ਜੇਕਰ ਇਹੀ ਨੀਤੀ ਹੈ ਤਾਂ ਇਸ ਮੁਤਾਬਿਕ ਹੀ ਉੱਤਰ ਕੋਰੀਆ ਅੱਗੇ ਵਧੇਗਾ ਤੇ ਅਮਰੀਕਾ ਨੂੰ ਦੁਸ਼ਮਣੀ ਨਿਭਾਉਣ ਦਾ ਭੁਗਤਾਨ ਵੀ ਕਰਨਾ ਹੋਵੇਗਾ। ਉੱਤਰ ਕੋਰੀਆ ਨੇ ਆਖਿਆ ਕਿ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਆਪਣੇ ਹਾਲੀਆ ਭਾਸ਼ਣ ਵਿੱਚ ਉੱਤਰ ਕੋਰੀਆ ਨੂੰ ਸੁਰੱਖਿਆ ਲਈ ਖਤਰਾ ਦੱਸ ਕੇ ਅਤੇ ਉਸ ਦੇ ਪ੍ਰਤੀ ਦੁਸ਼ਮਣੀ ਵਾਲੀ ਨੀਤੀ ਅਪਣਾਏ ਰੱਖਣ ਦਾ ਇਰਾਦਾ ਪ੍ਰਗਟ ਕਰਕੇ ਇੱਕ ਵੱਡੀ ਭੁੱਲ ਕੀਤੀ ਹੈ। ਇਸ ਲਈ ਉਸ ਨੂੰ ਗੰਭੀਰ ਸਥਿਤੀ ਦਾ ਸਾਹਮਣਾ ਕਰਨਾ ਹੋਵੇਗਾ। ਤਾਂ ਦੱਸ ਦਈਏ ਕਿ 2 ਦਿਨ ਪਹਿਲਾਂ ਹੀ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਜੇਨ ਸਾਕੀ ਨੇ ਉੱਤਰ ਕੋਰੀਆ ਬਾਰੇ ਅਮਰੀਕੀ ਨੀਤੀ ਨੂੰ ਸਪਸ਼ਟ ਕੀਤਾ ਸੀ ਕਿ ਉਹ ਨਾ ਤਾਂ ਟਰੰਪ ਦੀ ਦੋਸਤਾਨਾ ਨੀਤੀ ਤੇ ਚੱਲੇਗਾ ਤੇ ਨਾ ਹੀ ਓਬਾਮਾ ਦੀ ਸਬਰ ਵਾਲੀ ਨੀਤੀ ਤੇ। ਹੁਣ ਉੱਤਰ ਕੋਰੀਆ ਨਾਲ ਕੂਟਨੀਕ ਪੱਧਰ ਤੇ ਨਾਪ ਤੋਲ ਕੇ ਵਿਹਾਰ ਕੀਤਾ ਜਾਵੇਗਾ। ਉਧਰ ਸੈਨ ਡਿਏਗੋ ਦੇ ਤੱਟ ਨੇੜੇ ਇੱਕ ਬੋਟ ਦੇ ਪਲਟਣ ਤੇ ਟੁੱਟ ਜਾਣ ਕਾਰਨ 3 ਵਿਅਕਤੀ ਮਾਰੇ ਗਏ ਜਦਕਿ 2 ਦਰਜਨ ਤੋਂ ਵੱਧ ਨੂੰ ਹਸਪਤਾਲ ਭਰਤੀ ਕਰਵਾਉਣਾ ਪਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਬੋਟ ਵਿੱਚ ਮਨੁੱਖੀ ਸਮਗਲਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਸੈਨ ਡਿਏਗੋ ਫਾਇਰ ਰੈਸਕਿਊ ਡਿਪਾਰਟਮੈਂਟ ਅਨੁਸਾਰ ਪੁਆਇੰਟ ਲੋਮਾ ਨੇੜੇ ਪਾਣੀ ਦੀਆਂ ਤੇਜ਼ ਛੱਲਾਂ ਕਾਰਨ ਬੋਟ ਪਲਟ ਗਈ। ਇਸ ਦਾ ਪਤਾ ਲੱਗਣ ਉੱਤੇ ਲਾਈਫ ਗਾਰਡਸ, ਅਮਰੀਕੀ ਕੋਸਟ ਗਾਰਡ ਅਤੇ ਹੋਰ ਏਜੰਸੀਆਂ ਮੌਕੇ ਤੇ ਪਹੁੰਚੀਆਂ। ਸੈਨ ਡਿਏਗੋ ਲਾਈਫ ਗਾਰਡ ਸਰਵਿਸਿਜ਼ ਦੇ ਲੈਫਟੀਨੈਂਟ ਰਿਕ ਰੋਮਨੇ ਨੇ ਦੱਸਿਆ ਕਿ ਪਹਿਲਾਂ ਤਾਂ ਸਾਨੂੰ ਲੱਗਿਆ ਕਿ ਬੋਟ ਵਿੱਚ ਸਵਾਰ ਥੋੜੇ ਜਿਹੇ ਲੋਕਾਂ ਨੂੰ ਬਚਾਉਣਾ ਹੋਵੇਗਾ, ਪਰ ਰੈਸਕਿਊਅਰਸ ਨੇ ਮੌਕੇ ਉੱਤੇ ਪਹੁੰਚ ਕੇ ਵੇਖਿਆ ਤਾਂ ਉੱਥੇ ਥੋੜੇ ਲੋਕ ਨਹੀਂ ਸਗੋਂ ਕਾਫੀ ਸਾਰੇ ਲੋਕਾਂ ਨੂੰ ਮਦਦ ਦੀ ਲੋੜ ਸੀ। ਉਹਨਾਂ ਦੱਸਿਆ ਕਿ ਕਈ ਲੋਕ ਪਾਣੀ ਵਿੱਚ ਡੁੱਬਣ ਤੋਂ ਬਚਣ ਲਈ ਹੱਥ ਪੈਰ ਮਾਰ ਰਹੇ ਸਨ ਤੇ ਕਈ ਪਾਣੀ ਦੇ ਤੇਜ਼ ਵਹਾਅ ਵਿੱਚ ਫਸ ਗਏ ਸਨ। ਰੋਮਨੇ ਨੇ ਦੱਸਿਆ ਕਿ 7 ਵਿਅਕਤੀਆਂ ਨੂੰ ਪਾਣੀ ਵਿੱਚੋਂ ਕੱਢਿਆ ਗਿਆ ਤੇ ਇਹਨਾਂ ਵਿੱਚੋਂ 3 ਉਹ ਵਿਅਕਤੀ ਵੀ ਸ਼ਾਮਲ ਸਨ ਜਿਨ੍ਹਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਸੀ। ਇੱਕ ਵਿਅਕਤੀ ਨੂੰ ਚਟਾਨ ਕੋਲੋਂ ਬਚਾਇਆ ਗਿਆ ਜਦਕਿ 22 ਹੋਰ ਆਪਣੇ ਆਪ ਤੈਰ ਕੇ ਕਿਨਾਰੇ ਪਹੁੰਚ ਗਏ। ਉਹਨਾਂ ਆਖਿਆ ਕਿ ਮੌਕੇ ਤੇ ਪਹੁੰਚ ਕੇ ਅਸੀਂ ਵੇਖਿਆ ਕਿ ਬੋਟ 2 ਹਿੱਸਿਆਂ ਵਿੱਚ ਟੁੱਟ ਚੁੱਕੀ ਸੀ। ਹਾਲਾਤ ਬਹੁਤ ਨਾਸਾਜ਼ ਸਨ। 5 ਤੋਂ 6 ਫੁੱਟ ਤੱਕ ਦੀਆਂ ਲਹਿਰਾਂ ਉੱਠ ਰਹੀਆਂ ਸਨ ਅਤੇ ਤੇਜ਼ ਹਵਾਵਾਂ ਦੇ ਨਾਲ ਪਾਣੀ ਵੀ ਕਾਫੀ ਠੰਡਾ ਸੀ। 27 ਵਿਅਕਤੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸੱਟਾਂ ਲੱਗੀਆਂ ਅਤੇ ਕਈਆਂ ਨੂੰ ਹਾਈਪੋਥਰਮੀਆ ਵੀ ਹੋ ਗਿਆ। ਇਸ 40 ਫੁੱਟ ਲੰਮੀ ਕੈਬਿਨ ਕਰੂਜ਼ਰ ਸੀ ਜਿਸ ਵਿੱਚ ਲੋੜੋਂ ਵੱਧ ਲੋਕਾਂ ਨੂੰ ਬਿਠਾਇਆ ਗਿਆ ਸੀ। ਇਸ ਤਰ੍ਹਾਂ ਦੀਆਂ ਬੋਟਸ ਦੀ ਵਰਤੋਂ ਅਕਸਰ ਸਮਗਲਰਸ ਵੱਲੋਂ ਮੈਕਸੀਕੋ ਤੋਂ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਅਮਰੀਕਾ ਲਿਆਉਣ ਲਈ ਕੀਤੀ ਜਾਂਦੀ ਹੈ। US ਬਾਰਡਰ ਪੈਟਰੋਲ ਦੇ ਸੁਪਰਵਾਈਜ਼ਿੰਗ ਏਜੰਟ ਨੇ ਆਖਿਆ ਕਿ ਸਾਨੂੰ ਇਹੋ ਸ਼ੱਕ ਹੈ ਕਿ ਇਸ ਬੋਟ ਵਿੱਚ ਮਨੁੱਖੀ ਸਮਗਲਿੰਗ ਕੀਤੀ ਜਾ ਰਹੀ ਸੀ। ਉਹਨਾਂ ਆਖਿਆ ਅਜੇ ਕਿਸੇ ਵਿਅਕਤੀ ਦੀ ਨਾਗਰਿਕਤਾ ਦੀ ਪੁਸ਼ਟੀ ਨਹੀਂ ਕੀਤੀ ਜਾ ਸਕੀ। This was a mass rescue operation that turned into a mass casualty incident. We had about 30 rescues when the vessel broke up on the reef. Lifeguards went out, made 7 water rescues. We had 3 boats out there, 2 personal watercraft out there. We conducted a cliff rescue with our cliff specialty apparatus, and we had 1 major trauma and 3 CPRs. And the majority of the folks that came in were sent off to different hospitals throughout the county. Call came in at 9:56 from a commercial assistance vessel stating there's a vessel offshore near the surf line that looks like they're going to be in trouble. And so we sent a rescue boat initially as a check on. Once we arrived on scene, the boat had been basically broken apart. A 40-foot cabin cruiser with multiple people on board. The first report from the commercial assistance vessel was 3 or 4 people with PFDs waiting for help. There were people in the water drowning, getting sucked out the rip current there. There was people on shore, and the reports were CPR in progress down below with multiple people injured. And then we had 2 jet skis, 3 rescue boats coming. We picked up about 7 people in the water. 2 of them were face down and drowned. Every indication from our perspective is that this was a smuggling vessel used to smuggle migrants into the United States illegally. We haven't confirmed the nationality of the people involved, but our agents are with many of them at the hospital. And the man who we believe was the operator, agents are with them, and the suspected smuggler, but the investigation is still unfolding.
ਉਧਰ ਬ੍ਰਿਟੇਨ ਵਿਦੇਸ਼ ਰਾਜ ਰਾਸ਼ਟਰਮੰਡਲ ਅਤੇ ਵਿਕਾਸ ਮਾਮਲਿਆਂ ਦੇ ਰਾਜ ਮੰਤਰੀ ਡੋਮਿਨਿਕ ਰਾਬ ਨੇ ਸੋਮਵਾਰ ਨੂੰ US ਸੈਕਟਰੀ ਸਟੇਟ ਐਂਟਨੀ ਬਲਿੰਕਨ ਨਾਲ ਆਪਣੀ ਬੈਠਕ ਦੌਰਾਨ ਵਿਚਾਰ ਵਟਾਂਦਰੇ ਕੀਤੇ, ਜਿਸ ਵਿੱਚ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਲਈ ਖੜੇ ਹੋਣ ਦੀ ਸਾਂਝੀ ਵਚਨਬੱਧਤਾ, ਗਲਤ ਜਾਣਕਾਰੀ ਨਾਲ ਨਜਿੱਠਣ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆਦਿ ਮੁੱਦੇ ਸ਼ਾਮਲ ਸਨ। ਰਾਬ ਨੇ ਅੱਗੇ ਆਖਿਆ ਕਿ ਉਸਨੇ ਅਤੇ ਉਸਦੇ ਹਮਰੁਤਬਾ ਨੇ ਚੀਨ ਬਾਰੇ ਵੀ ਗੱਲ ਕੀਤੀ ਹੈ। ਦੇਸ਼ ਨੂੰ ਆਪਣੀਆਂ ਪ੍ਰਤੀਬੱਧਤਾਵਾਂ ਪ੍ਰਤੀ ਜਵਾਬਦੇਹ ਬਣਾਉਣ ਅਤੇ ਰਾਸ਼ਟਰ ਨਾਲ ਕੰਮ ਕਰਨ ਦੇ ਢੰਗ ਲੱਭਣ ਦੀ ਜ਼ਰੂਰਤ ਬਾਰੇ ਵੀ ਵਿਚਾਰ ਚਰਚਾ ਹੋਈ। US ਅਤੇ UK ਦਾ ਰਿਸ਼ਤਾ ਉਹ ਹੈ ਜੋ ਲੰਮੇ ਸਮੇਂ ਤੋਂ ਹੈ। ਅਖੌਤੀ ਸਮੂਹ G7 ਦੇ ਵਿਦੇਸ਼ ਮੰਤਰੀ ਸੋਮਵਾਰ ਨੂੰ ਲੰਡਨ ਵਿੱਚ ਇਕੱਤਰ ਹੋਏ। ਕੋਵਿਡ ਮਹਾਮਾਰੀ ਦੇ ਦੌਰ ਵਿੱਚ ਵਿਸ਼ਵ ਪੱਧਰੀ ਵਿਕਾਸ ਦੀ ਨਵੀਂ ਰੂਪਰੇਖਾ ਤਿਆਰ ਕਰਨ ਦੇ ਲਈ ਹੋ ਰਹੀ ਬੈਠਕ ਵਿੱਚ G7 ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦਾ ਲੜਕੀਆਂ ਦੀ ਸਿੱਖਿਆ ਅਤੇ ਔਰਤਾਂ ਦੇ ਰੁਜ਼ਗਾਰ ਤੇ ਖਾਸ ਤੌਰ ਤੇ ਧਿਆਨ ਹੈ। ਇਸ ਲਈ ਵਿਕਾਸਸ਼ੀਲ ਦੇਸ਼ਾਂ ਨੂੰ $15 ਅਰਬ ਦੀ ਸਹਾਇਤਾ ਵੀ ਦਿੱਤੀ ਜਾਵੇਗੀ। ਬੈਠਕ ਵਿੱਚ ਅਮਰੀਕਾ, ਕੈਨੇਡਾ, ਫਰਾਂਸ, ਜਰਮਨੀ, ਜਾਪਾਨ, ਇਟਲੀ ਅਤੇ ਯੂਰਪੀ ਯੂਨੀਅਨ ਦੇ ਵਿਦੇਸ਼ ਮੰਤਰੀ ਵੀ ਹਿੱਸਾ ਲੈ ਰਹੇ ਹਨ। ਭਾਰਤ ਨਾਲ ਆਸਟ੍ਰੇਲੀਆ, ਦੱਖਣ ਕੋਰੀਆ, ਦੱਖਣ ਅਫਰੀਕਾ ਅਤੇ ਦੱਖਣ ਪੂਰਬ ਏਸ਼ੀਆਈ ਦੇਸ਼ਾਂ ਦੇ ਸੰਗਠਨ ਆਸੀਆਨ ਨੂੰ ਇਸ ਬੈਠਕ ਵਿੱਚ ਖਾਸ ਤੌਰ ਤੇ ਸੱਦਾ ਦਿੱਤਾ ਗਿਆ ਹੈ। We talked about our shared commitment to stand up for open societies, democracy and human rights, protecting fundamental freedoms, tackling disinformation, holding human rights abusers to account. We talked, a key element of this is defending the rule of law, so we're determined to reform but reinforce the multilateral system. We want to keep working together very closely on all of these points through the G7 and President Biden's Democracy Summit. We also discussed China. I think it's fair to say we see eye to eye on the need to stand up for our values, holding Beijing to the commitments that they've made, whether it's in relation to Hong Kong under the Joint Declaration or wider commitments, whilst also at the same time finding constructive ways to work with China in a sensible and positive manner where that's possible. That's important, I think, on global issues like climate change. We want to see China stepping up to the plate and playing its full role. Tony and I also discussed a whole range of security issues, Iran, Afghanistan, continuing concerns about Russia in particular on the border with Ukraine. We stand shoulder to shoulder on these issues, and I welcome the US's firm recommitment to the NATO alliance. I also do want to take a moment to say in person what I've said in private, including to Dominic, which is to offer my own condolences and deep sympathy on the passing of His Royal Highness Prince Philip, Duke of Edinburgh. It's also the 75th anniversary of Winston Churchill's famous speech at Westminster College in Missouri, where he described the special relationship between the United Kingdom and the United States and how vital it is for our two countries and many others around the world. 3/4 of a century later, that special relationship is enduring. It's effective, it's dynamic, and it is close to the hearts of the American people. The work we do together serves our people's interests across a vast array of issues, many of which Dominic touched on, including maintaining our national security, rejuvenating our economies on a sustainable and more equitable basis. I think our bilateral relationship is also vital to the world. The work that we do together advances progress on the most urgent global issues that are having a real impact on the lives of our citizens, including stopping COVID-19, addressing the threat of climate change, defending democratic values and open society. ਬ੍ਰਿਟੇਨ ਦੇ ਵਿਦੇਸ਼ ਸਕੱਤਰ ਡੋਮਿਨਿਕ ਰਾਬ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੋਰੋਨਾ ਵਾਇਰਸ ਮਹਾਮਾਰੀ ਦੇ ਵਿਰੁੱਧ UK ਆਪਣੀ ਲੜਾਈ ਵਿੱਚ ਇੱਕ ਨਵਾਂ ਮੋੜ ਦੇਣ ਦੇ ਨੇੜੇ ਹੈ। ਇਸ ਪ੍ਰਕਿਰਿਆ ਦੇ ਆਖਰੀ ਗੇੜ ਵਿੱਚ ਸਾਵਧਾਨ ਰਹਿਣਾ ਵੀ ਬਹੁਤ ਮਹੱਤਵਪੂਰਨ ਹੈ। UK ਦੇ ਸੀਨੀਅਰ ਕੈਬਨਿਟ ਮੰਤਰੀ ਰਾਬ ਤਾਲਾਬੰਦੀ ਤੋਂ ਬਾਹਰ ਨਿਕਲਣ ਦੇ ਲਈ ਸਰਕਾਰ ਦੇ ਰੋਡ ਮੈਪ ਦੀ ਪ੍ਰਸ਼ੰਸਾ ਕਰ ਰਹੇ ਹਨ, ਜਿਸ ਦੇ ਤਹਿਤ 17 ਮਈ ਨੂੰ ਹੋਰ ਢਿੱਲ ਦੇਣੀ ਤੈਅ ਕੀਤੀ ਜਾ ਰਹੀ ਹੈ। ਇਸ ਦੇ ਇਲਾਵਾ 21 ਜੂਨ ਨੂੰ ਤਾਲਾਬੰਦੀ ਦੇ ਨਿਯਮਾਂ ਦੇ ਮੁਕੰਮਲ ਅੰਤ ਦੀ ਤਰੀਕ ਨਿਰਧਾਰਿਤ ਕੀਤੀ ਗਈ ਹੈ, ਜਦਕਿ ਕੁਝ ਸਮੂਹਾਂ ਤੇ ਕਾਰੋਬਾਰਾਂ ਜਿਵੇਂ ਕਿ ਰੈਸਟੋਰੈਂਟਸ ਨੇ ਪਾਬੰਦੀਆਂ ਨੂੰ ਤੁਰੰਤ ਹਟਾਉਣ ਦੀ ਮੰਗ ਕੀਤੀ ਹੈ। ਰਾਬ ਨੇ ਇਹ ਵੀ ਸੰਕੇਤ ਦਿੱਤਾ ਕਿ ਸਰਕਾਰ ਕੁਝ ਸਮਾਜਿਕ ਦੂਰੀਆਂ ਤੇ ਹੋਰ ਸੁਰੱਖਿਆ ਪ੍ਰਬੰਧਾਂ ਵੱਲ ਧਿਆਨ ਦੇ ਰਹੀ ਹੈ, ਜਿਨ੍ਹਾਂ ਦੀ 21 ਜੂਨ ਤੋਂ ਬਾਅਦ ਵੀ ਜ਼ਰੂਰਤ ਹੋਵੇਗੀ। ਕੁਝ ਯੋਜਨਾਵਾਂ ਦੇ ਅਨੁਸਾਰ ਅਜਿਹੇ ਵਿਅਕਤੀ ਜੋ ਵਾਇਰਸ ਪੀੜਤ ਲੋਕਾਂ ਦੇ ਸੰਪਰਕ ਵਿੱਚ ਰਹੇ ਹਨ, ਉਹਨਾਂ ਲਈ ਲੇਟਰਲ ਫਲੋ ਟੈਸਟ ਵਰਤੇ ਜਾ ਸਕਦੇ ਨੇ। Time we get to the 21st of June, almost all social restrictions will be lifted. So there's only a little bit more time to go, but it's right to make sure we do it in a careful way. And I think the public support that. They've supported the approach by and large, but I think to their great credit,
and we're at the end really of the process, if you like. We've got 2 more steps to take, but I do think, given the rollout of the vaccine, that's exciting. It's got people thinking about not just the social interaction, but yeah, of course, things like hugging your loved ones that you haven't been able to do for a while. But I do think we just need to make sure that in the last lap, if you like, that we're careful and we don't lose the gains that we've made. ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਜਸਿੰਡਾ ਆਰਡਨ ਨੇ ਸੋਮਵਾਰ ਨੂੰ ਚੀਨ ਦੇ ਮਨੁੱਖੀ ਅਧਿਕਾਰਾਂ ਦੇ ਰਿਕਾਰਡ ਤੇ ਸਖਤ ਰੁਖ ਅਪਣਾਉਂਦਿਆਂ ਵਿਸ਼ਵ ਵਿੱਚ ਚੀਨ ਦੀ ਭੂਮਿਕਾ ਵਧਣ ਦੇ ਨਾਲ ਮਤਭੇਦ ਸੁਲਝਾਉਣੇ ਮੁਸ਼ਕਲ ਹੁੰਦੇ ਜਾ ਰਹੇ ਨੇ। ਹਾਲਾਂਕਿ ਬਹੁਤ ਸਾਰੇ ਹੋਰ ਨੇਤਾਵਾਂ ਦੀ ਤੁਲਨਾ ਵਿੱਚ ਆਰਡਨ ਦੀ ਭਾਸ਼ਾ ਮੱਧਮ ਰਹੀ, ਫਿਰ ਵੀ ਇਹ ਬਿਆਨ ਮਹੱਤਵਪੂਰਨ ਤਬਦੀਲੀ ਦਰਸਾਉਂਦਾ ਹੈ ਜੋ ਚੀਨ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਦੇ ਤੌਰ ਤੇ ਨਿਰਭਰ ਹੈ। ਪਿਛਲੇ ਭਾਸ਼ਣਾਂ ਦੇ ਵਿੱਚ ਆਰਡਨ ਅਕਸਰ ਚੀਨ ਦੀ ਸਿੱਧੀ ਆਲੋਚਨਾ ਤੋਂ ਬਚਦੀ ਰਹੀ ਹੈ। ਮਨੁੱਖੀ ਅਧਿਕਾਰਾਂ ਦੇ ਕੁਝ ਮੁੱਦਿਆਂ ਤੇ ਚੀਨ ਵਿਰੁੱਧ ਇਕਜੁੱਟ ਹੋ ਕੇ ਬੋਲਣ ਦਾ ਵਿਰੋਧ ਕਰਦਿਆਂ ਨਿਊਜ਼ੀਲੈਂਡ ਆਪਣੇ ਫਾਈਵ ਆਈਜ਼ ਗੱਠਜੋੜ ਦੇ ਸੁਰੱਖਿਆ ਸਹਿਯੋਗੀ ਸੰਗਠਨਾਂ ਨਾਲ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸੋਮਵਾਰ ਨੂੰ ਆਕਲੈਂਡ ਵਿੱਚ ਚੀਨ ਕਾਰੋਬਾਰੀ ਸੰਮੇਲਨ ਵਿਖੇ ਆਪਣੇ ਭਾਸ਼ਣ ਵਿੱਚ ਆਰਡਨ ਨੇ ਕਿਹਾ ਕਿ ਨਿਊਜ਼ੀਲੈਂਡ ਨੇ ਸ਼ਿਨਜਿਆਂਗ ਖੇਤਰ ਵਿੱਚ ਉਈਗਰਸ ਦੀ ਸਥਿਤੀ ਅਤੇ ਹਾਂਗਕਾਂਗ ਵਿੱਚ ਰਹਿਣ ਵਾਲੇ ਲੋਕਾਂ ਸਮੇਤ ਮਨੁੱਖੀ ਅਧਿਕਾਰਾਂ ਦੇ ਮੁੱਦਿਆਂ ਤੇ ਚੀਨ ਨਾਲ ਚਿੰਤਾ ਪ੍ਰਗਟ ਕੀਤੀ ਹੈ। ਆਰਡਨ ਨੇ ਹਾਰਜਰੀਨ ਨੂੰ ਆਖਿਆ ਕਿ ਇਹ ਇੱਥੇ ਕਿਸੇ ਤੇ ਧਿਆਨ ਨਹੀਂ ਬਚੇਗਾ ਕਿ ਕਿਵੇਂ ਦੁਨੀਆ ਵਿੱਚ ਚੀਨ ਦੀ ਭੂਮਿਕਾ ਵੱਧਦੀ ਰਹੀ ਅਤੇ ਬਦਲਦੀ ਰਹੀ। ਸਾਡੀਆਂ ਪ੍ਰਣਾਲੀਆਂ ਅਤੇ ਉਹਨਾਂ ਪ੍ਰਣਾਲੀਆਂ ਨੂੰ ਬਣਾਉਣ ਵਾਲੇ ਹਿੱਤਾਂ ਤੇ ਕਦਰਾਂ ਕੀਮਤਾਂ ਵਿੱਚ ਅੰਤਰ ਸੁਲ੍ਹਾ ਕਰਨ ਦਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। Not have escaped the attention of anyone here that as China's role in the world grows and changes, the differences between our systems and the interests and values that shape those systems are becoming harder to reconcile. This is a challenge that we and many other countries across the Indo-Pacific region, but also in Europe and other regions, are also grappling with. As a significant power, the way that China treats its partners is important for us, and we will continue to promote the things that we believe in and support the rules-based system that underpins our collective well-being. We need to acknowledge that there are some things on which China and New Zealand do not, cannot, and will not agree. We've commented publicly about our grave concerns regarding the human rights situation of the Uyghurs in Xinjiang. And I've raised these concerns with senior Chinese leaders on a number of occasions. You'll know that, as a government, we've also spoken out about continued negative developments with regard to the rights, freedoms and autonomy of the people of Hong Kong. Alongside areas of cooperation that I mentioned earlier, areas where we disagree form part of a comprehensive relationship. Areas of difference need not define a relationship, but equally, they are part and parcel of New Zealand staying true to who we are as a nation. ਉਧਰ ਫਲੋਰੀਡਾ ਦੇ ਵਿੱਚ ਪਨਾਮਾ ਸਿਟੀ ਨੇੜੇ ਮੈਕਸੀਕੋ ਦੀ ਖਾੜੀ ਵਿੱਚ ਜਦ ਪੁਲਾੜ ਗੱਡੀ ਨੇ 4 ਯਾਤਰੀਆਂ ਨਾਲ ਸੁਰੱਖਿਅਤ ਲੈਂਡਿੰਗ ਕੀਤੀ ਤਾਂ ਪੁਲਾੜ ਦੀ ਦੁਨੀਆ ਦੇ ਵਿੱਚ ਇੱਕ ਹੋਰ ਇਤਿਹਾਸ ਬਣ ਗਿਆ। 53 ਸਾਲ ਵਿੱਚ ਪਹਿਲੀ ਵਾਰ ਕਿਸੇ ਪੁਲਾੜ ਗੱਡੀ ਨੇ ਹਨੇਰੇ ਵਿੱਚ ਲੈਂਡਿੰਗ ਕੀਤੀ ਹੈ। ਇਸ ਤੋਂ ਪਹਿਲਾਂ 1968 ਵਿੱਚ ਨਾਸਾ ਦੇ ਅਪੋਲੋ 8 ਗੱਡੀ ਨੇ ਹਨੇਰੇ ਵਿੱਚ ਲੈਂਡਿੰਗ ਕੀਤੀ ਸੀ। ਉਦੋਂ 3 ਪੁਲਾੜ ਯਾਤਰੀ ਚੰਦਰਮਾ ਦੀ ਪੰਧ ਦੀ ਪਰਿਕਰਮਾ ਕਰਕੇ ਪਰਤੇ ਸਨ। ਨਵੰਬਰ 2020 ਵਿੱਚ ਰੈਜ਼ਿਲੀਅੰਸ ਗੱਡੀ ਰਾਹੀਂ ਅਮਰੀਕਾ ਦੇ 3 ਅਤੇ ਜਾਪਾਨ ਦੇ 1 ਪੁਲਾੜ ਯਾਤਰੀ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਭੇਜਿਆ ਗਿਆ ਸੀ। ਇਹਨਾਂ ਵਿੱਚ ਨਾਸਾ ਦੇ ਮਾਈਕ ਹੌਪਕਿੰਸ, ਵਿਕਟਰ ਗਲੋਵਰ, ਸ਼ੈਨਨ ਵਾਕਰ ਅਤੇ ਜਾਪਾਨ ਦੇ ਸ਼ੋਇਸ਼ੀ ਨਾਗਚੀ ਸ਼ਾਮਲ ਹਨ। ਇਹ ਚਾਰੋਂ 167 ਦਿਨਾਂ ਦਾ ਹੁਣ ਤੱਕ ਦਾ ਸਭ ਤੋਂ ਲੰਮਾ ਮਿਸ਼ਨ ਪੂਰਾ ਕਰ ਧਰਤੀ ਤੇ ਪਰਤੇ। ਲੈਂਡਿੰਗ ਦੇ ਅੱਧੇ ਘੰਟੇ ਤੋਂ ਵੀ ਘੱਟ ਸਮੇਂ ਵਿੱਚ ਕੈਪਸੂਲ ਨੂੰ ਇੱਕ ਰਿਕਵਰੀ ਜਹਾਜ਼ ਤੇ ਪਾਣੀ ਤੋਂ ਬਾਹਰ ਕੱਢਿਆ ਗਿਆ ਸੀ। ਕੁਝ ਹੀ ਸਮਾਂ ਬਾਅਦ ਸਪੇਸ ਐਕਸ ਦੇ ਮੁਲਾਜ਼ਮਾਂ ਨੇ ਰੈਜ਼ਿਲੀਅੰਸ ਦੇ ਸਾਈਡ ਹੈਚ ਨੂੰ ਖੋਲ੍ਹਣ ਲਈ ਤਿਆਰ ਕੀਤਾ। ਸਭ ਤੋਂ ਪਹਿਲਾਂ ਮਾਈਕ ਹੌਪਕਿੰਸ ਬਾਹਰ ਨਿਕਲਿਆ ਅਤੇ ਆਖਿਆ ਕਿ ਇਹ ਸ਼ਾਨਦਾਰ ਰਿਹਾ। ਹੁਣ ਤੁਸੀਂ ਮਿਲ ਕੇ ਦੁਨੀਆ ਬਦਲ ਰਹੇ ਹੋ। ਉਹਨਾਂ ਤੋਂ ਬਾਅਦ ਬਾਕੀ ਮੈਂਬਰ ਬਾਹਰ ਨਿਕਲੇ। ਨਾਸਾ ਦੀ ਚੀਫ ਫਲਾਈਟ ਡਾਇਰੈਕਟਰ ਹੋਲੀ ਨੇ ਆਖਿਆ ਕਿ ਚਾਰੋਂ ਕਰੂ ਮੈਂਬਰ ਪੂਰੀ ਤਰ੍ਹਾਂ ਸਿਹਤਮੰਦ ਹਨ ਅਤੇ ਬਿਹਤਰ ਮਹਿਸੂਸ ਕਰ ਰਹੇ ਹਨ। ਮੈਡੀਕਲ ਜਾਂਚ ਤੋਂ ਬਾਅਦ ਉਹ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਮਿਲ ਸਕਣਗੇ।